अखंड पाठ रखते सन ते लोग उड़ीकते रहते सन कदों कबीर फरीद दे सलोक आउण लोग बड़े ध्यान नाल सुनते सन ते पढ़न वाला भी स्पेशल पाठी उस वेले बिठाया जाता सी भी लोगों ने कबीर फरीद दे सलोक सुनने सारी जिंदगी सुनते रहे लोग सुनते रहे काश कदी सिख नूं सुनन पढ़न तो अगे वध के विचारन दा भी ख्याल आ जांदा अज जदों विचारने समां बदलिया कुछ किस्मती है भाग वाले हुण लोग विच जागरती है पहले वांग अखा बंद करके समाधि ला के सुनने वाले नहीं अखा खोल के समझ के सुनने वाले लोग पैदा हो रहे हैं। ये ठीक है समा लगता है इनकलाब आने टाइम लगता है
एक दिन एक महीने एक वरे एक सदी विच भी नहीं आता, कई बार कई सदियां लग जाती हैं, पर आ जाना एक खुशकिस्मती आ जाए। लोगों ने एवं नहीं कहावत बनाती, देर आए दुरुस्त आए, आ जाए देर ना भी आवे। हुण इन्ना इनकलाब है, लोग चाहते ने कि सिर्फ पढ़िए ना विचारिए भी। बाबा कबीर जी के श्लोकों जो पढ़ना विचार का समा मिलता, बड़ी आ गई कहानियां सामने। आ दो श्लोक ने जेड़े अपने विचार वाले ने। मालिक ने खाक नूर कर दन आलम दुनिया आए, खाक मिट्टी उन्दे च जान पा दी, जोत पा दी, नूर पा दिता, एक नूर ते सब जग उपजिया। ते उनका नाम मानस रख दिता, जन्म लेंदिया मनुख का नाम मानस। बाकी जानवरों नालों बाकी जीवन नालों एक स्पेशल किरत सी। गुरु ने बाणी अंदर इसे भी मानस शब्द को बड़ा सिखाया ते कहन लगे, मानस जन्म दुर्लभ है, मानस जन्म दुर्लभ है, होत ना बारंबार, जो बाण फल पाके होए गिरे। बड़ा कीमती है दुर्लभ, दुर्लभ का अर्थ ये होंगे जेड़ा हर थां ते मिले ना लंबे ना, दुर्लभ बार बार नहीं मिलता भलिया। जिमें किसी दरखत नूं जंगल विच फल लगन ते फल पक के डिग पैण, ज्यों बण फल पक के भोहें गिरे। ते जे कोई आखे उन्हों फल मुड़ के फिर डाली नाल टाणी नाल ला दिया, नहीं लगता, असंभव। कहन लगे इस संसार दे जंगल विच मनुखा जन्म भी एक फल लगा है, अमृत फल, दुर्लभ फल है। एक बारी पक के पहुंचे डिग पिया मुड़ तेरे हाथ नहीं कि तू फिर ला लो। मानस जन्म दुर्लभ है, होत न बारंबार, ज्यों बन फल पाक के पोहे गिरे, बोहर न लागे नार। गुरु ने आखिया दुर्लभ, बल्कि इथों तक आख दिता भलिया, रब ने टूट के दिता है। Thank you.
विरथा है गवा मानस दे पाए पदहार पाज। नानक ने भी ये गल समझाई, मानस दे पाए पदहार पाज। नानक बात बताई वस्तुआं बढ़ रही ने बनाने वाला बनाता है बना के उनका नाव रखता है क्योंकि नाव रखे बिना इंट्रोड्यूस नहीं किया जा सकता, ऐड नहीं जा सकता। आखिर कुछ समझाएगा की नाम है कि समझाएगा, इसलिए मर्यादा बन गई, एक नियम बना गया बनाया गया कि बनान वाला वस्तु बनान वाला उनका ना रखे, ताई लोगों को आखे ना भी आ चीज ऐस कम होगी। हूँ आप मार्केट में जाने कई बार कई चीज़ें ऐसी होंगी जिन्होंने अभी नहीं जानते की है, वेखते रह जाइए फिर किसी को पूछीदा ये की है, वो दसदा आ वस्तु है आ इनका ना है जी किस काम आती है ऐस काम आती है, यही वक्त ही थे। हम मालिक ने रब ने मिट्टी को इकट्ठिया करके प्रभु ने एक देह बना दी, मिट्टी को इकट्ठिया करके माटी के हम पुत्रे ते उन्हें इनका नाम मानस रख दिता। जो जमदा है केवल मानुष ही होता है, जन्म वेले मानुष ही होता है। इसलिए जो अजे अपने आप विच कुछ नहीं सी बनया जगरा में रहा अजे अपने आप, क्योंकि उस तो बाद फिर यह कुछ होर ना रखता बदल देने दे नाम इन्हें नाम बदल दे बड़े नाम बदल बड़े नाम रखा है, पहला ना इनका मानस ही होंगे फिर उस तो बाद मां बाप इसका ना रख देते ताकि मानस तो मालिक ने सारे ही बनाए ने रंगी रंगी बाती कर कर जसी माया जिनू पाई उन्हें जिन्हें जी पैदा किए उन्होंने गिनती कोई नहीं सारे का नाम मानस ही हो तो फिर तो बड़ा मुश्किल बढ़ जाएगा कि कोई बुलाएगा मानस कह। इसलिए फिर मां बाप ना रखते ने उस मानस का फिर ना बदल गया ना हो रहा गया दो ना ऐड हो गए। इस बंदे का नाम की है राम सिंह, इस बंदा ना मानस ही है बंदा ही है, इस मानस का नाम की है चतर सिंह,
ਸਮਝਣ ਆ ਗਿਆ ਹੁਣ ਇੱਥੇ ਬਸ ਨੇ ਸਕੂਲਾਂ ਕਾਲਜਾਂ ਦੀ ਹੁਣ ਘਾਲਣਾ ਸ਼ੁਰੂ ਹੋਈ ਜਿਹੜਾ ਮਾਂ ਬਾਪ ਨੇ ਨਾਂ ਰੱਖਿਆ ਸੀ ਉਹ ਕਾਲਜਾਂ ਦੇ ਸੰਬੰਧ ਵਿੱਚ ਨਹੀਂ ਸੀ ਉਹਦੇ ਕੰਮਾਂ 'ਤੇ ਨਿਰਭਰ ਨਹੀਂ ਸੀ ਅਜੇ ਤਾਂ ਬੱਚੇ ਨੇ ਕੋਈ ਕੰਮ ਕਰਨਾ ਹੀ ਨਹੀਂ ਅਜੇ ਪਤਾ ਹੀ ਨਹੀਂ ਗੋਦੀ ਵਿੱਚ ਹੈ ਕੀ ਪਤਾ ਉਹਨੇ ਕੀ ਕਰਨਾ ਉਹਨੇ ਅਸੀਂ ਕੇਵਲ ਪਛਾਣ ਲਈ ਉਹ ਨਾਂ ਰੱਖ ਦਿੱਤਾ ਬੇਟਾ ਇਹਨੂੰ ਚੰਗੀ ਤਰ੍ਹਾਂ ਵਿਚਾਰ ਲਈ ਹੈ ਸਲੋਕ ਬੜਾ ਵਿਚਾਰਨ ਵਾਲਾ ਅਤੇ ਜਦੋਂ ਮੈਂ ਵਿਚਾਰ ਵਿੱਚ ਜਾਣਾ ਮੈਨੂੰ ਆਪ ਨੂੰ ਵੀ ਆਪਣਾ ਸਵਾਲ ਉਹ ਦੂਜਾ ਨਾਂ ਹੈ ਅਜੇ ਉਸ ਨਾਂ ਵਿੱਚ ਉਹਦੀ ਕੋਈ ਕਾਰਨਾ ਉਹਦੀ ਆਪਣੀ ਕਿਰਿਆ ਉਹਦਾ ਆਪਣਾ ਕੋਈ ਪਾਰਟ ਨਹੀਂ ਬੱਚਾ ਹੁਣ ਅਗਲੀ ਕਾਰਨਾ ਆ ਗਈ ਜਿਹਦਾ ਨਾਂ ਗੁਰੂ ਨੇ ਵੀ ਬਣ ਬਣ ਵਿੱਚ ਕਹਿ ਦਿੱਤਾ ਉੱਥੇ ਵੀ ਨਾਂ ਉਹਦਾ ਲਫਜ਼ ਹੈ ਗੁਰਬਾਣੀ ਨੂੰ ਜੋ ਜੋ ਬੜੀ ਸਵਾਲ ਗੁਰੂ ਕਹਿੰਦੇ ਨੇ ਜਿਹਾ ਕਰ ਲਏ ਕਾਰਨਾ ਤੇ ਵੇ ਉਹ ਨਾਂ ਪਚਾਰੀਏ ਗੁਰਬਾਣੀ ਧਰਮ ਕਰੇ ਸੋ ਧਰਮ ਨਾਂ ਹੋਵੇ ਉੱਥੇ ਵੀ ਨਾਂ ਹੈ ਪਾਪ ਕਮਾਣੇ ਪਾਪੀ ਜਾਣੀਏ ਜਿਹਾ ਕਰ ਲਏ ਕਾਰਨ ਤੇਰੇ ਉਹ ਨਾਂ ਪਚਾਰੀਏ ਤੀਜਾ ਨਾਂ ਪਹਿਲਾ ਨਾਂ ਜਿਹੜਾ ਮਿੱਟੀ ਤੋਂ ਬਣਾ ਕੇ ਰੱਬ ਨੇ ਜਿਹੜਾ ਨਾਂ ਦਿੱਤਾ ਸੀ ਜਿਹੜਾ ਜਨਮ ਦੇ ਨਾਮ ਨਾਲ ਹੀ ਇਹਦਾ ਨਾਮ ਸੀ ਉਹ ਸੀ ਮਾਨਸ ਬਸ ਉਹ ਜਦੋਂ ਜੰਗਲਾਂ 'ਚ ਰਹਿੰਦਾ ਸੀ ਅਜੇ ਇਹਦੀ ਆਪਣੀ ਕੋਈ ਕਿਰਿਆ ਕਾਰਨ ਨਹੀਂ ਸੀ ਨਾ ਇਹਨੇ ਅਜੇ ਕੁਝ ਬਣਾਇਆ ਸੀ ਇਹਨੇ ਕੋਈ ਫੈਕਟਰੀਆਂ ਨਹੀਂ ਸਨ ਲਗਾਈਆਂ ਇਹਨੇ ਕੋਈ ਇੰਡਸਟਰੀ ਨਹੀਂ ਸਿਖਾਈ ਇਹਨੇ ਕੋਈ ਸਕੂਲ ਨਹੀਂ ਸਨ ਖੋਲ੍ਹੇ ਇਹਨੇ ਕੋਈ ਡਿਗਰੀਆਂ ਨਹੀਂ ਸਨ ਬਣਾਈਆਂ ਜੰਗਲਾਂ 'ਚ ਜਨਮ ਜਿਹਨੂੰ ਉਦੋਂ ਵੀ ਇਹਦਾ ਨਾਂ ਮਾਨਸ ਹੀ ਸੀ ਪਰ ਇੱਕ ਲਫਜ਼ ਨਾਲ ਸੀ ਬਣ ਮਾਨਸ ਤੁਹਾਨੂੰ ਯਾਦ ਹੋਏਗਾ ਆਮ ਲੋਕ ਕਹਿੰਦੇ ਸਨ ਇਹ ਕੀ ਹੈ ਜੀ ਇਹ ਵਕਤ ਸੀ ਜੀ ਬਣ ਮਾਨਸ ਬਣ ਬਣ ਵੀ ਅਤੇ ਮਾਨਸ ਵੀ ਫਿਰ ਮਾਂ ਪਿਓ ਨੇ ਇਹਦਾ ਨਾਂ ਰੱਖਿਆ ਕਿਉਂਕਿ ਮਾਨਸ ਤਾਂ ਸਾਰੇ ਹੀ ਨੇ ਬਣ ਮਾਨਸ ਤੋਂ ਵਧੇ ਇਹਦੀ ਪਛਾਣ ਹੋ ਸਕੇ ਉਹਨਾਂ ਨੇ ਨਾਂ ਇਹਦਾ ਰੱਖ ਦਿੱਤਾ ਚਤੁਰ ਸਿੰਘ ਰਾਮ ਸਿੰਘ ਅਜੈਬ ਸਿੰਘ ਕਈ ਨਾਂ ਰੱਖ ਤਾਂ ਕਿ ਪਛਾਣ ਹੋ ਸਕੇ ਦੂਜਾ ਨਾਂ ਫਿਰ ਤੀਜਾ ਨਾਂ ਗੁਰੂ ਨੇ ਜ਼ਿਕਰ ਕਰ ਦਿੱਤਾ ਕਹਿਣ ਲੱਗੇ ਨਹੀਂ ਉਹ ਹੈ ਜਿਹਾ ਘਰ ਇਹ ਕਾਰਨਾ ਤੇ ਵੇ ਹੋ ਨਾਂ ਪਚਾਰੀਏ ਉਹਦੀ ਕਾਰਨਾ ਤੇ ਨਿਰਭਰ ਹੈ ਜੇ ਕੋਈ ਡਾਕੇ ਮਾਰਦਾ ਉਹਦਾ ਨਾਂ ਡਾਕੂ ਜੇ ਕੋਈ ਚੋਰੀਆਂ ਕਰਦਾ ਉਹਦਾ ਨਾਂ ਚੋਰ ਜੇ ਕੋਈ ਕਿਸੇ ਦੀ ਸੇਵਾ ਕਰਦਾ ਉਹਦਾ ਨਾਂ ਸੇਵਾਦਾਰ ਫਰਕ ਤਾਂ ਨਾ ਉਹ ਨਾਂ ਉਸ ਵਿਅਕਤੀ ਦਾ ਨਹੀਂ ਉਹਦੇ ਕਰਤੱਵ ਦਾ ਕਦੀ ਧਿਆਨ ਨਾਲ ਤਵੱਜੋ ਦੋਰੀ ਗੁਰਬਾਣੀ ਦਾ ਬਾਬਾ ਕਬੀਰ ਜੀ ਦੇ ਇੱਕ ਸਲੋਕ ਤੇ ਵੀ ਕਾਫੀ ਸਮਾਂ ਲੱਗ ਜਾਣਗੇ ਰੱਬ ਵੱਲੋਂ ਰੱਖਿਆ ਨਾਂ ਹੈ ਨਾ ਉਹਦਾ ਮਾਂ ਪਿਓ ਵੱਲੋਂ ਰੱਖਿਆ ਨਾਂ ਹੈ ਹੁਣ ਤੀਜਾ ਨਾਂ ਉਹਨੂੰ ਮਿਲ ਗਿਆ ਉਹ ਹੈ ਕਾਰਨਾਂ ਵਿੱਚੋਂ ਉਹਦੇ ਕਰਤੱਵ ਵਿੱਚੋਂ ਪੈਦਾ ਕੀਤਾ ਹੋਇਆ ਜਿਉਂ ਚੋਰੀ ਕਰਦਾ ਨਾ ਚੋਰ ਸੇਵਾ ਕਰਦਾ ਨਾ ਸੇਵਾ ਦਾ ਜਿਹਾ ਕਾਲੇ ਕਾਰਨਾ ਤੇ ਵੇ ਹੁਣ ਨਾਂ ਪਛਾਰੀਏ ਉਹਦਾ ਉਹੋ ਹੀ ਨਾਂ ਪ੍ਰਚਾਰਿਆ ਜਾਂਦਾ ਲੋਕ ਕਹਿਣ ਲੱਗ ਪੈਂਦੇ ਇਹ ਤਾਂ ਡਾਕੂ ਹੈ ਇਹ ਤਾਂ ਚੋਰ ਹੈ ਉਹ ਅਸੀਂ ਸਾਰੇ ਜਿਹੜੇ ਹਾਂ ਉਹਨਾਂ ਨਾਵਾਂ ਨਾਲ ਵੱਖਰੇ ਵੱਖਰੇ ਨਾਵਾਂ ਨਾਲ ਹੁਣ ਦੇਖੋ ਰੱਬ ਨੇ ਕੋਈ ਡਾਕੂ ਨਹੀਂ ਪੈਦਾ ਕੀਤਾ
ਉਹਦੇ ਕਰਤੱਵ ਨੇ ਉਹਦਾ ਨਾਂ ਡਾਕੂ ਦੇ ਦਿੱਤਾ। ਰੱਬ ਨੇ ਕਿਸੇ ਦਾ ਨਾਂ ਚੋਰ ਨਹੀਂ ਰੱਖਿਆ, ਰੱਬ ਨੇ ਕਿਸੇ ਦਾ ਨਾਂ ਕਿਸਾਨ ਨਹੀਂ ਰੱਖਿਆ। ਕਿਸਾਨੀ ਕਿਸਾਨ ਕਰੇ, ਜਦੋਂ ਕਿਸਾਨੀ ਕਰਨ ਲੱਗ ਪਿਆ ਉਹਦਾ ਨਾਂ ਕਿਸਾਨ ਹੋ ਗਿਆ। ਰੱਬ ਨੇ ਕਿਸੇ ਦਾ ਨਾਂ ਦੁਕਾਨਦਾਰ ਨਹੀਂ ਰੱਖਿਆ, ਕਿਸੇ ਦਾ ਨਾਂ ਬ੍ਰਾਹਮਣ ਨਹੀਂ ਰੱਖਿਆ, ਕਿਸੇ ਦਾ ਨਾਂ ਛਤਰੀ ਨਹੀਂ ਰੱਖਿਆ। ਉਹ ਇਸੇ ਗੱਲ ਦੇ ਅੱਜ ਗੁਰਮਤ ਨੂੰ ਸਮਝਣ ਵਾਲੀ ਗੱਲ ਹੈ ਵੀ ਖੱਤਰੀ ਬ੍ਰਾਹਮਣ ਸ਼ੂਦਰਸ ਕੀ ਹੈ, ਕਿਹਨੇ ਬਣਾਇਆ ਹੈ? ਰੱਬ ਨੇ ਤਾਂ ਕਿਸੇ ਦਾ ਨਾਂ ਰੱਖਿਆ ਨਹੀਂ। ਇਹ ਤੀਜੇ ਕਿਸਮ ਦਾ ਨਾਂ ਸੀ ਖੱਤਰੀ ਸੋਜੋ ਕਰਮਾ ਕਾ ਸੋ। ਸੋ ਬ੍ਰਾਹਮਣ ਜੋ ਬ੍ਰਹਮ ਵਿਚਾਰੇ ਤੀਜਾ ਨਾਂ ਪੈਦਾ ਹੋ ਗਿਆ ਜਿਹੜਾ ਸਾਡੇ ਕਰਮਾਂ ਤੋਂ ਪੈਦਾ ਹੋਇਆ, ਕਾਰਨਾਂ ਤੋਂ ਪੈਦਾ ਹੋਇਆ। ਜਿਉਂ ਜੇ ਕੰਮ ਕਰਾਂਗੇ ਤੇ ਇਹੋ ਕਾਰਨ। ਗੁਰੂ ਨੇ ਬਾਣੀ ਅੰਦਰ ਇੱਕ ਥਾਂ ਤੇ ਜਾ ਕੇ ਇਹ ਲਫ਼ਜ਼ ਵੀ ਕਹਿ ਦਿੱਤੇ, ਕਹਿਣ ਲੱਗੇ ਜਦ ਤੈਨੂੰ ਪਤਾ ਲੱਗ ਗਿਆ ਕਿ ਰੱਬ ਨੇ ਇੱਕ ਮਾਨਸ ਨਾਂ ਰੱਖਿਆ, ਮਾਂ ਪਿਓ ਨੇ ਕੇਵਲ ਪਛਾਣ ਲਈ ਤੈਨੂੰ ਬਿਨਾਂ ਜਾਣੇ ਕਿ ਤੂੰ ਕਿਹੜੀ ਕਾਲਨਾ ਕਰਨੀ ਹੈ ਤੇਰਾ ਨਾਂ ਰੱਖਿਆ, ਤੇ ਤੀਜੇ ਨਾਂ ਦੇ ਗ੍ਰਿਪ ਵਿੱਚ ਤੂੰ ਆ ਗਿਆ, ਉਹ ਹੈ ਤੇਰੀ ਕਾਲਨਾ ਤੋਂ ਬਣਿਆ ਹੋਇਆ। ਤੇ ਆਮ ਮਨੁੱਖ ਜਿਉਂਦਾ ਉਸ ਕਾਲਨਾ ਵਿੱਚੋਂ ਬਣੇ ਹੋਏ ਨਾਮ ਨਾਲ ਹੈ, ਸਾਰੀ ਜ਼ਿੰਦਗੀ ਸਾਡੀ ਉੱਥੇ ਉੱਥੇ ਗੁਜ਼ਰਦੀ। ਰੱਬ ਨੇ ਕੋਈ ਡਾਕਟਰ ਨਹੀਂ ਪੈਦਾ ਕੀਤਾ, ਕੌਣ ਦੀ ਕਾਲਨਾ? ਉਹਨੇ ਡਾਕਟਰੀ ਪੜ੍ਹੀ, ਡਿਗਰੀ ਲਈ, ਉਹਦਾ ਨਾਮ ਡਾਕਟਰ ਹੋ ਗਿਆ। ਰੱਬ ਨੇ ਕੋਈ ਇੰਜੀਨੀਅਰ ਨਹੀਂ ਪੈਦਾ ਕੀਤਾ, ਉਹਨੇ ਕੇਵਲ ਮਾਨਸ ਪੈਦਾ ਕੀਤਾ। ਉਹ ਮਾਨਸ ਨੇ ਕੋਈ ਕਾਲਨਾ ਕਰ ਲਈ, ਡਿਗਰੀ ਲਈ, ਇੰਜੀਨੀਅਰ ਹੋ ਗਿਆ। ਮਨੁੱਖ ਦੀ ਸਾਰੀ ਜ਼ਿੰਦਗੀ ਗੁਜ਼ਰਦੀ ਹੈ ਕਾਲਨਾ ਵਿੱਚੋਂ ਪੈਦਾ ਹੋਏ ਹੋਏ ਨਾਮ ਹੋਏ। ਮਨੁੱਖ ਦੀ ਜ਼ਿੰਦਗੀ ਦਾ ਤਤ ਤਰਜ ਨਿਰਭਰ ਜਿਹੜਾ ਹੈ ਉਹ ਹੈ ਕਾਲਨਾ, ਉਸ ਕਾਲਨਾ ਵਿੱਚੋਂ ਉਹਦਾ ਨਾਂ ਪੈਦਾ ਹੁੰਦਾ ਹੈ, ਸਾਰੀ ਜ਼ਿੰਦਗੀ ਉਹਦੇ ਵਿੱਚ ਗੁਜ਼ਰਦੀ ਹੈ। ਤੇ ਗੁਰੂ ਸੱਚੇ ਪਾਤਸ਼ਾਹ ਜੀ ਨੇ ਬਾਣੀ ਅੰਦਰ ਇੱਕ ਅਜੀਬ ਕਿਸਮ ਦਾ ਲਫ਼ਜ਼ ਵਰਤ ਦਿੱਤਾ ਸਾਡੀ ਚੇਤਨਤਾ ਲਈ, ਜਗਾਉਣ ਲਈ। ਕਹਿਣ ਲੱਗੇ ਜੀ ਕਾਲਨਾ ਵਿੱਚੋਂ ਹੀ ਤੇਰਾ ਨਾਂ ਪੈਦਾ ਹੁੰਦਾ ਹੈ, ਤੇ ਉਦੋਂ ਤੈਨੂੰ ਕੋਈ ਨਹੀਂ ਆਖਦਾ ਇਹ ਮਨੁੱਖ ਜਾ ਰਿਹਾ। ਕਹਿੰਦਾ ਨਹੀਂ ਦਰਸ਼ਨ ਸਿੰਘ ਜਾ ਰਿਹਾ, ਉਦੋਂ ਕੋਈ ਨਹੀਂ ਕਹਿੰਦਾ ਆਫਿਸ ਕੌਣ ਬੈਠਾ, ਡਾਕਟਰ ਬੈਠਾ, ਮਾਨਸ ਬੈਠਾ, ਕੋਈ ਨਹੀਂ ਕਹਿੰਦਾ, ਬਹੁਤ ਪਿੱਛੇ ਰਹਿ ਗਿਆ। ਹੁਣ ਤੇਰੇ ਕੰਮ ਤਾਂ ਤੇਰੀ ਆਪਣੀ ਕਾਲਨਾ ਤੇ ਹੈ। ਕਹਿਣ ਲੱਗੇ ਇਸ ਲਈ ਤੂੰ ਖਿਆਲ ਕਰੀ ਕਾਲਨਾ ਤੇਰੀ ਗਲਤ ਨਾ ਹੋ ਜਾਏ, ਕਿਤੇ ਦੋ ਗੱਲਾਂ ਨਾਲ ਜੁੜ ਜਾਣ। ਗੁਰੂ ਸਾਹਿਬ ਨੇ ਆਖਿਆ, ਕਹਿਣ ਲੱਗੇ ਕਰਤੂਤ ਪਸੂ ਕੀ ਮਾਨਸ ਜਾਤ। ਹੁਣ ਤਾਂ ਤੂੰ ਮਾਨਸ ਪੈਦਾ ਕੀਤਾ ਹੋਇਆ, ਪਰ ਚੱਲਦਾ ਚੱਲਦਾ ਅੱਜ ਤੂੰ ਉੱਥੇ ਪਹੁੰਚ ਜਾਏ ਕਾਲਨਾ ਦੀ ਥਾਂ ਤੇ ਕਿ ਤੇਰੀ ਕਾਲਨਾ ਕਰਤੂਤ ਕਰਮ ਉਹ ਪਸ਼ੂਆਂ ਵਾਲੇ ਹੋਣ। ਤਾਂ ਸੋਚੀ ਭਲਾ ਕਿਸੇ ਨੂੰ ਪਿਛਲੇ ਗੱਲ ਤਾਂ ਯਾਦ ਨਹੀਂ, ਲੋਕਾਂ ਨੇ ਕਿਹਾ ਤਾਂ ਕਹਿਣਾ ਨਹੀਂ ਸੀ ਆਫਿਸ ਮਾਨਸ ਬੈਠਾ, ਉਹ ਕਹਿੰਦੇ ਡਾਕਟਰ ਬੈਠਾ, ਅਤੇ ਜੇ ਕਰਤੂਤ ਤੇਰੀ ਪਸ਼ੂ ਦੀ ਹੋਏਗੀ ਤਾਂ ਕਿਹੜੀ ਮੁਸ਼ਕਲ ਬਣ ਜਾਏਗੀ। ਲੋਕਾਂ ਨੇ ਇਹ ਤਾਂ ਕਹਿਣਾ ਨਹੀਂ ਵੀ ਇਹ ਮਾਨਸ ਜਾ ਰਿਹਾ, ਲੋਕ ਕਹਿਣਗੇ ਪਸ਼ੂ ਜਾ ਰਿਹਾ, ਉਹ ਇਸ ਗੱਲ ਨੂੰ ਬਰਦਾਸ਼ਤ ਕਰੇਗਾ। ਲਓ ਤੇਰਾ ਰੁਕਣਾ ਹੈ ਬਾਬਾ ਕਬੀਰ ਜੀ ਦੇ ਸਲੋਕ ਵਿੱਚ ਕਿੱਡੀ ਵੱਡੀ ਗੱਲ ਹੈ। ਉਹਨੂੰ ਤਾਂ ਭਲਾ ਲੋਕ ਕਹਿ ਦੇਣਗੇ, ਮਾਨਸ ਨਹੀਂ ਆਖਣਗੇ, ਡਾਕਟਰ ਜਾ ਰਿਹਾ, ਇੰਜੀਨੀਅਰ ਜਾ ਰਿਹਾ। ਅਤੇ ਜੇ ਭਲਾ ਤੇਰੀ ਕਰਤੂਤ ਜਿਹੜੀ ਉਹ ਪਸ਼ੂ ਵਾਲੀ ਹੋਏਗੀ ਤੇ ਕਿਹੜੀ ਮੁਸ਼ਕਲ ਬਣ ਜਾਏਗੀ, ਲੋਕ ਤੇਰੇ ਨੂੰ ਤੁਰੇ ਜਾਂਦੇ ਨੂੰ ਵੇਖ ਕੇ ਆਖਣਗੇ ਪਸ਼ੂ ਜਾ ਰਿਹਾ, ਕਿੰਨਾ ਮੁਸ਼ਕਲ ਹੈ। ਸਤਿਗੁਰ ਬਾਣੀ ਫਿਰ ਇਸ ਗੱਲ ਨੂੰ ਸਾਬਤ ਕੀਤਾ
ਗੁਰਬਾਣੀ ਦੀ ਇਹੋ ਮਹਾਨਤਾ ਹੈ, ਕਿਸੇ ਗੱਲ ਨੂੰ ਐਵੇਂ ਸੁਪਨੇ ਵਾਂਗੂ ਨਹੀਂ ਤੋੜ ਦਿੱਤੀ, ਸਮਝਾਉਂਦੀ ਹੈ ਫਿਰ ਸਾਬਤ ਕੀਤਾ। ਕਹਿਣ ਲੱਗੇ ਹਰ ਨਾ ਬਾਜਣਾ ਤੇ ਸਿਕਦਾਰਾਂ ਕੀ ਨੇ, ਇੱਕ ਪਸ਼ੂ ਜਾਨਵਰ, ਬਾਜ ਕੀ ਨੇ ਇੱਕ ਪਰਿੰਦੇ ਪੰਛੀ, ਤੇ ਸਿਕਦਾਰ ਕੌਣ ਨੇ ਮਾਨਸ। ਹੁਣ ਤਿੰਨਾਂ ਨੂੰ ਇਕੱਠਿਆਂ ਬਰਾਬਰ ਖੜਾ ਕਰ ਲਿਆ। ਹਰਨ ਜਿਹੜੇ ਨੇ ਉਹ ਪਸ਼ੂ ਨੇ, ਜਾਨਵਰ, ਬਾਜ ਪੰਛੀ ਨੇ, ਉੱਡਣੇ ਜਾਨਵਰ, ਤੇ ਸਿਕਦਾਰ, ਸਿਕਦਾਰ ਦਾ ਮਤਲਬ ਚੌਧਰੀ, ਅਹਿਲਕਾਰ, ਰਾਜੇ ਮਹਾਰਾਜੇ, ਹਕੂਮਤ ਕਰਨ ਵਾਲੇ, ਚੁਣੇ ਹੋਏ ਸੰਸਾਰ ਦੇ ਆਗੂ। ਤੇ ਇੱਕ ਖਿਆਲ ਕਰਿਓ, ਦੂਜਿਆਂ ਨਾਲੋਂ ਸਿਆਣੇ ਲੋਕਾਂ ਨੂੰ ਹੀ ਸਿਕਦਾਰ ਬਣਾਇਆ ਜਾਂਦਾ, ਪੜੇ ਹੋਏ ਨੇ ਸਿਆਣੇ, ਚਾਤਕ ਨੇ, ਪੜੇ ਹੋਏ ਨੇ। ਜਿਹੜਾ ਪੜ੍ਹਿਆ ਹੋਵੇ ਉਹਨੂੰ ਲੋਕ ਪੜ੍ਹਿਆ ਆਖਦੇ ਨੇ, ਤੇ ਜਿਹੜਾ ਪੜ੍ਹਿਆ ਨਾ ਹੋਵੇ ਉਹਨੂੰ ਲੋਕ ਅਨਪੜ੍ਹ ਆਖਦੇ ਨੇ। ਜਿੰਨੇ ਕੁਝ ਸਿਖਲਾਈ ਕੀਤੀ ਹੋਵੇ, ਜਿਹੜਾ ਪੜ੍ਹਿਆ ਹੋਵੇ ਉਸ ਜੀਵਨ ਨੂੰ ਉਹਨੂੰ ਪੜ੍ਹਿਆ ਆਖਦੇ ਨੇ। ਇੱਥੇ ਲਫ਼ਜ਼ ਤਿੰਨ ਵਰਤੇ ਨੇ, ਹਰਨ, ਬਾਜ ਤੇ ਸਿਕਦਾਰ। ਕਹਿਣ ਲੱਗੇ ਇਹਨਾਂ ਵਿੱਚੋਂ ਜਿਹੜੇ ਪੜ੍ਹੇ ਹੋਏ ਨੇ, ਜਿਨ੍ਹਾਂ ਦਾ ਨਾਂ ਪੜ੍ਹਿਆ ਹੋਇਆ ਹੈ, ਹਰਨਾ ਬਾਜਾ ਤੇ ਸਿਕਦਾਰ, ਇਹਨਾਂ ਪੜ੍ਹਿਆ ਨਾ, ਹਰਨ ਤੇ ਸਿਕਦਾਰ ਮਾਨਸ। ਤੇ ਜੇ ਭਲਾ ਇਹਨਾਂ ਦਾ ਨਾਮ ਪੜ੍ਹਿਆ ਹੋਵੇ, ਭਾਵ ਸਿਆਣੇ ਹੋਣ ਦੂਜਿਆਂ ਨਾਲ, ਇਹਨਾਂ ਨੂੰ ਕੁਛ ਪੜ੍ਹਾਇਆ ਗਿਆ ਹੋਵੇ, ਤਾਂ ਹੀ ਸਿਕਦਾਰ ਬਣੇ। ਤੇ ਕਹਿਣ ਲੱਗੇ ਪਤਾ ਜੀ ਦੀ ਕਰਤੂਤ ਨਾਲ ਤਿੰਨਾਂ ਦੀ ਕੀ ਹੋ ਜਾਏਗੀ, ਖਾਂਦੀ ਲੱਗੀ ਜਾਤ ਪਾਣ। ਆਮ ਹਰਨ ਨਹੀਂ, ਜਿਹੜਾ ਪੜ੍ਹਿਆ ਹੈ, ਜਿਹਨੂੰ ਟ੍ਰੇਨ ਕੀਤਾ ਗਿਆ, ਜਿਹਨੂੰ ਟ੍ਰੇਨਿੰਗ ਦਿੱਤੀ ਗਈ ਹੈ, ਔਰ ਟ੍ਰੇਨਿੰਗ ਉਹਨੂੰ ਕੀ ਦਿੱਤੀ ਗਈ ਹੈ, ਵੀ ਤੂੰ ਆਪਣੇ ਸਾਥੀਆਂ ਆਪਣੇ ਕੁੱਲ ਨੂੰ ਕਿਵੇਂ ਜਾਲ ਵਿੱਚ ਫਸਾਉਣਾ, ਸ਼ਿਕਾਰੀ ਦੇ ਸਾਹਮਣੇ ਕਿਵੇਂ ਪੇਸ਼ ਕਰਨਾ। ਕਿਉਂ? ਕਿਉਂਕਿ ਇਹਦੇ 'ਚ ਦੋ ਤਰ੍ਹਾਂ ਦੇ ਹਰਨ ਨੇ, ਦੋ ਤਰ੍ਹਾਂ ਦੇ ਪੰਛੀ ਨੇ, ਇੱਕ ਅਨਪੜ੍ਹ ਅਤੇ ਇੱਕ ਪੜ੍ਹੇ। ਹੁਣ ਅਨਪੜ੍ਹ ਕੀ ਭੋਲੇ ਹੁੰਦੇ ਨੇ, ਬਾਣੀ ਦੀ ਕਿੱਡੀ ਦੇਰ ਆਈ ਗਈ, ਅਨਪੜ੍ਹ ਤਾਂ ਭੋਲੇ ਹੀ ਹੁੰਦਾ, ਤੇ ਪੜ੍ਹਿਆ ਲਿਖਿਆ ਜਿਹੜਾ ਉਹ ਚਲਾਕ ਹੁੰਦਾ। ਉਹ ਨਾ ਪੜ੍ਹਿਆ ਨਾ ਹੋ ਤੇ ਕਰਦੇ ਕੀ ਨੇ, ਫਾਦੀ ਲੱਗੀ ਜਾਤ ਫਾਹਰ। ਹਰਨ ਜਿਹੜਾ ਸੀ ਪੜ੍ਹਿਆ ਹੋਇਆ, ਉਹਨੇ ਭੋਲੇ ਹਰਨਾਂ ਨੂੰ ਮਗਰ ਲਾ ਲਿਆ। ਹਰਨ ਦੀ ਆਦਤ ਕੀ ਹੈ, ਜਿਹੜੇ ਪਾਸੇ ਜਾਂਦਾ ਡਾਰ ਕੱਠੀ ਜਾਂਦੀ, ਤੁਸੀਂ ਕਦੀ ਦੇਖ ਲਿਓ ਜੰਗਲਾਂ ਵਿੱਚ ਹਰਨਾਂ ਦੀਆਂ ਡਾਰਾਂ ਲੋਕ ਕਿਉਂ ਆਖਦੇ ਨੇ। ਇੱਕ ਇੱਕ ਹਰਨ ਨਹੀਂ, ਜੇ ਹੱਸਾ ਸੌ ਹਰਨ ਹੈ, ਤੇ ਜਿੱਥੋਂ ਇੱਕ ਅੱਗੇ ਲੰਘ ਗਿਆ ਪਿੱਛੋਂ ਉਸੇ ਥਾਂ ਤੋਂ ਦੂਜੇ ਨੇ ਲੰਘਣਾ, ਬੇਸ਼ੱਕ ਦੇਖ ਲਿਓ। ਸ਼ਿਕਾਰੀਆਂ ਨਾਲ ਜਾ ਕੇ ਕਈ ਵਾਰ ਸਮਾਂ ਦੇਖਿਆ, ਉਹਨਾਂ ਨੂੰ ਪਤਾ ਹੁੰਦਾ ਵੀ ਜਿੱਥੋਂ ਹਰਨ ਇੱਕ ਲੰਘ ਗਿਆ ਉੱਥੋਂ ਹੀ ਸਾਰਿਆਂ ਨੇ ਲੰਘਣਾ। ਇਸ ਲਈ ਲੰਘਣ ਵਾਲੀ ਥਾਂ 'ਤੇ ਇੱਕ ਪਾਸੇ ਸ਼ਿਸ਼ਤ ਲਾ ਕੇ ਬੈਠ ਜਾਂਦੇ ਨੇ, ਉਹਨਾਂ ਨੂੰ ਪਤਾ ਵੀ ਇਹ ਹੁਣ ਹੋਰ ਪਾਸੇ ਨਹੀਂ ਜਾਏਗਾ, ਇੱਥੋਂ ਹੀ ਲੰਘੇਗਾ। ਪੜ੍ਹਿਆ ਪੜ੍ਹੇ ਦੇ ਮਗਰ ਅਨਪੜ੍ਹ ਲੱਗ ਰਹੇ ਨੇ ਲੋ, ਅੱਜ ਕੀ ਹੈ ਸਾਡੀ ਜ਼ਿੰਦਗੀ, ਅਸੀਂ ਪੜ੍ਹਿਆ ਦੇ ਮਗਰ ਅਨਪੜ੍ਹ ਲੱਗੇ ਹੋਏ ਹਾਂ। ਦੁਕਾਨ ਕੀ ਸਹਿ, ਅਸੀਂ ਜਿਹਨਾਂ ਨੂੰ ਸਿਕਦਾਰ ਮੰਨ ਲਿਆ ਨਾ, ਪੜ੍ਹੇ ਲਿਖੇ ਮੰਨ ਲਿਆ, ਭਾਵੇਂ ਜਥੇਦਾਰ ਮੰਨ ਲਿਆ ਤੇ ਭਾਵੇਂ ਕੋਈ ਲੀਡਰ ਮੰਨ ਲਿਆ, ਅਸੀਂ ਸਾਰੇ ਅਨਪੜ੍ਹ ਵਾਂਗੂ ਹੁੰਦੇ ਮਗਰ ਲੱਗੇ ਹੋਏ। ਇਹ
पढ़ाए हुए हरन दे मगर अनपढ़ हरन तुरे जाते उसे डाल में ते मौत उन्हें अनपढ़ हरना दी होंगी है पढ़े लिखे भी नहीं होंगी कदे शिकारी उन्हें गोली नहीं मारता कहता नहीं इन्हें धरा बनाया बाकी हरना दा नुकसान तो अनपढ़ दी पोले पांडे च जेड़े किसे दे मगर लग दे ने मारे हो जा रहे परेशानी उन्हें नहीं है काश कभी वो भी पढ़े हुए आज ये पोले हरन दे ना और जिंदगी अंदर बड़ा नुकसान उठा साडे विच पोले हरन बहुत है पढ़िया लिखिया तो कोई नहीं मारता गुरमारी आई खादी लगी जाग ना पढ़िया ना खादी लगी जाग था है पर रब की दरगाह विच इहो जे पढ़े परवान ने परमान नहीं क्यों क्योंकि राजे शीं अगे जाके कहते हैं उन्हां दा सब कुछ बदल गया हुण वो मानस नहीं रहे बल्कि जानवर हो गए ने स्पष्ट रूप से गुरु किसी का लिहाज नहीं करता कहिंदा पैदा मानस कीते सन जानवर हो गए ने राजे शीं मुकद्दम कुत्ते शीं की हुंदा जानवर कुत्ता की हुंदा जानवर हैं पैदा कीता सी मनुख पैदा कीता सी मानस पर ये ना करतूत पशु की मानस जात हो गया राजे शीं राजे शेर हो गए मुकद्दम को उन्हें दिया है कारण कुत्ते हो गए जाए जगह में बैठे सोते चाकर नेंदा नेंदा कहते हैं न्यूंदर मार रहे हैं वड़े वड़े लंबे लंबे नौआ नाल जख्मी कर देना ते जदों ते खून वगना कुत्ते नु आखना लो चट लो खून यूं संसार दा करप्शन चल रही है यूं संसार दा जीवन चल रही है गुरबाणी आख रही चाकर नेंदा पाइन घाओ पाव जख्म कर देने पाइन घाओ टाइल करना जख्म करना रात पोती कुत्ते हो चट जाओ और फिर की हो गया ये मानस रहे हैं भावें शेर हो गया तो भावें कुत्ता हो गया है तो दोनों ही जानवर करतूत पशु की आ गई मानस जात रह गई पर इत्थे करतूत पशु की किवें हो गई कारण ये क्योंकि उनका उनका कारना करतूतां गलत हो गई है हुण मानस जात ना रही गुरु ने मंड रब ने मानस पैदा किया मानस ना रहा क्योंकि करतूत पशु की हो गई कारना गलत हो गई जी कहन लगे फिर कारना ते मनुख ने करनी कर्म धरती है हुण अगले श्लोक वाल आ जाओ कहते ने कालना तो गलत करनी है कालना अपने जो संसार का हर मनुख नाम जपना होता एक कालना है अपर ओपन निर्जनी नाम ते आया गैर मशक्कत काल कालना कालना ते मनुख ने करनी है ते फिर किवें करे कि पशु ना बने उनका नाम पशु नो पै जाए धर्म करे सो धर्मी ना हो जिहा बीजे सोल ने कर्मा संद रखे जिहा काले कालना ते वेहो ना पचारी श्री जे तू अपना नाम मानस रखना चाहना जे तू नाम देवता बनाना चाहना जिन मानस ते देवते की ये तो तेन गुरु को पूछना पैगा कि मैं कालना की करना क्योंकि कालना भी हर एक कालना नहीं होंगी हूँ अगले श्लोक वाल आ जाओ बाबा कबीर जी ने एक एग्जाम्पल दी कह लगी कबीर में एग्जाम्पल दिते कहते थे मेहंदी ना दो वड्डी कालना किसी की हो सकती बेचारी पिसली
ਟੁੱਟਦੀ ਹੈ ਪੱਤੇ ਬਣ ਕੇ ਫਿਰ ਸੁੱਕਦੀ ਹੈ ਉਹ ਸੁਕਾਇਆ ਜਾਂਦਾ ਹੈ ਜਦੋਂ ਦੇ ਪੱਤੇ ਸੁੱਕ ਜਾਂਦੇ ਨੇ ਫਿਰ ਉਹਨੂੰ ਖੰਡ ਵਿੱਚ ਮਸ਼ੀਨਾਂ ਵਿੱਚ ਪੀਸਿਆ ਜਾਂਦਾ ਹੈ ਅਤੇ ਜਿੰਨਾ ਜ਼ਿਆਦਾ ਪੀਸਿਆ ਜਾਏ ਓਨੀ ਉਹ ਕੀਮਤੀ ਹੋ ਜਾਂਦੀ ਕਿਉਂ ਕਿਉਂਕਿ ਉਹਦੇ ਅੰਦਰ ਆਪਣਾ ਰੰਗ ਹੈ ਉਹ ਆਪਣੇ ਰੰਗ ਵਿੱਚ ਨੂੰ ਜ਼ਿਆਦਾ ਉਘਾੜਦੀ ਹੈ ਜਿਉਂ ਜਿਉਂ ਪਿਸਦੀ ਹੈ ਮਨੁੱਖ ਦੀ ਹਾਲਤ ਵੀ ਉਹ ਘਾਲਣਾ ਇਹੋ ਜਿਹੀਆਂ ਘਾਲਦਾ ਹੈ ਜਿਹਦੇ 'ਚ ਆਪ ਪਿਸ ਰਿਹਾ ਹੈ ਪਰ ਆਪਣੇ ਰੰਗ ਵਿੱਚ ਵੀ ਜੋ ਕੁਝ ਮੇਰੇ ਅੰਦਰ ਹੈ ਉਹੀ ਧਰਮ ਹੈ ਘਾਲਣਾ ਗੁਰੂ ਨੇ ਆਖਿਆ ਮੇਰੀ ਕਿਹੜੀ ਅਜੀਬ ਗੱਲ ਹੈ ਇੱਕ ਤਪਸੀ ਬਣ ਮੈਂ ਤਪ ਕਰਿਆ ਨਿਤ ਤੀਰਥ ਵਾਸਾ ਜਿਹੜਾ ਬਣਾ ਬਣਾਂ ਵਿੱਚ ਬੈਠਾ ਜੰਗਲਾਂ ਵਿੱਚ ਬੈਠਾ ਤਪ ਕਰ ਰਿਹਾ ਕੀ ਉਹਦੀ ਘਾਲਣਾ ਨੇ ਤਪਸੀ ਬਣ ਮੈਂ ਤਪ ਕਰੇ ਨੇ ਤੀਰਥ ਵਾਸਾ ਆਪ ਨੇ ਚੀਨੇ ਤਾਮਸੀ ਕਾਹੇ ਭੈ ਉਦਾਸਾ ਪ੍ਰਬੰਧ ਨੇ ਇੱਕ ਬਿਨ ਜਤਨ ਕਰ ਰੱਖਦੇ ਸੀ ਜਤੀ ਕਹਾਵੇ ਬਿਨ ਕੋ ਸ਼ਬਦ ਨਾ ਛੋਟੇ ਹੀ ਭਰਮ ਆਵੇ ਜਾਵੇ ਕੀ ਉਹਨਾਂ ਦੀ ਘਾਲਣਾ ਨੇ ਪਰ ਉਹ ਘਾਲਣਾ ਪ੍ਰਬੰਧ ਨਹੀਂ ਇਸ ਲਈ ਗੁਰੂ ਕੋਲੋਂ ਪੁੱਛਣਾ ਪਏਗਾ ਕਿ ਕਿਹੜੀ ਘਾਲਣਾ ਕਰਨਾ ਕਹਿਣ ਲੱਗੇ ਜਿਹੜੀ ਘਾਲਣਾ ਤੋਂ ਬਾਅਦ ਆਪਣਾ ਰੰਗ ਪੈਦਾ ਹੋਵੇ ਰੱਬੀ ਰੰਗ ਵਿੱਚ ਨਾ ਰੰਗਿਆ ਜਾਏ ਗੁਰੂ ਦੇ ਹੁਕਮ ਦੇ ਰੰਗ ਵਿੱਚ ਨਾ ਰੰਗਿਆ ਜਾਏ ਆਖਿਰ ਨਹੀਂ ਮੇਰਾ ਆਪਣਾ ਰੰਗ ਜੋ ਮੈਂ ਕਹਿਣਾ ਇਹੋ ਹੀ ਧਰਮ ਹੈ ਕਹਿਣ ਲੱਗੇ ਇਹੋ ਜਿਹੀ ਘਾਲਣਾ ਨੂੰ ਮੇਰਾ ਰੱਬ ਪ੍ਰਵਾਨ ਨਹੀਂ ਕਰਨਾ ਲਓ ਐਗਜ਼ਾਮਪਲ ਦਿੰਦੇ ਵੀ ਕਹਿੰਦੇ ਨੇ ਤੇਰੀ ਬਾਤ ਵੀ ਨਹੀਂ ਪੁੱਛੀ ਕਿਉਂਕਿ ਤੇਰੀ ਘਾਲਣਾ ਉਹਨੂੰ ਪਸੰਦ ਨਹੀਂ ਉਹਨੇ ਕਦੀ ਤੈਨੂੰ ਆਪਣੇ ਚਰਨ ਛੋਹ ਆਪਣੇ ਪੈਰਾਂ ਤੇ ਲਾਇਆ ਹੀ ਨਹੀਂ ਬਾਬਾ ਕਬੀਰ ਕਹਿੰਦੇ ਚਰਨ ਛੋਪਣਾ ਪਤੀ ਨਹੀਂ ਹੋਈ ਇਸ ਲਈ ਪੜਿਆ ਤੈਨੂੰ ਇਹ ਪਤਾ ਹੋਵੇ ਜਿਵੇਂ ਹਾ ਕਾਲੇ ਘਾਲਣਾ ਤੇ ਵੇਹੋ ਨਾਉ ਪਚਾਰੀ ਹੈ ਤੇਰਾ ਅਸਲ ਨਾਮ ਜਿਹਦੇ ਵਿੱਚ ਤੂੰ ਸਾਰੀ ਜ਼ਿੰਦਗੀ ਬਿਤਾਉਣੀ ਹੈ ਜਿਹਨੇ ਤੈਨੂੰ ਸਵਾਰਨਾ ਜਾਂ ਵਿਗਾੜਨਾ ਉਹ ਹੈ ਤੇਰਾ ਘਾਲਣਾ ਵਿੱਚੋਂ ਪੈਦਾ ਹੋਇਆ ਹੋਇਆ ਨਾਮ ਇਸ ਲਈ ਘਾਲਣਾ ਗੁਰੂ ਕੋਲੋਂ ਪੁੱਛ ਕੇ ਕਰੀ ਕਿਤੇ ਆਪਣੀ ਹਉਮੈ ਵਿੱਚ ਕੀਤੀ ਹੋਈ ਘਾਲਣਾ ਧਰਮ ਵੀ ਭਰਮ ਨਾ ਬਣ ਜਾਏ ਕਿਤੇ ਤੂੰ ਇਹ ਸਮਝੀ ਫਿਰੇ ਮੈਂ ਮਾਨਸ ਹਾਂ ਪਰ ਗੁਰੂ ਆਖੇ ਨਹੀਂ ਇਹਦਾ ਜਾਂਦਾ ਮਾਨਸ ਨਹੀਂ ਕੋਈ ਪਸ਼ੂ ਹੈ ਕਿਉਂਕਿ ਤੇਰੀ ਕਰਤੂਤ ਤੇਰੀ ਘਾਲਣਾ ਐਸੀ ਨਾ ਹੋ ਜਾਏ ਤੇਰਾ ਰੱਬ ਨੇ ਮਾਲਿਕ ਨੇ ਮਿੱਟੀ ਤੋਂ ਵੇਖ ਤੈਨੂੰ ਦੁਰਲੱਭ ਦੇ ਮਾਨਸ ਦੀ ਦਿੱਤੀ ਹੈ ਅਤੇ ਤੈਨੂੰ ਫਿਰ ਮਾਨਸ ਨਾਮ ਦਿੱਤਾ ਹੈ ਉਸ ਮਾਨਸ ਨੂੰ ਨਾਮ ਨੂੰ ਕਿਤੇ ਕਰਤੂਤ ਪਰ ਸੁਖੀ ਮਾਨਸ ਜਾਤ ਵਿੱਚ ਨਾ ਬਦਲ ਦੇਈ ਕਹਿਣ ਲੱਗੇ ਮਾਨਸ ਰੱਖਿਓ ਕਬੀਰ ਮਾਟੀ
ਬਿਜ਼ਨਸ ਤੇ ਬੜੀਆਂ ਲੰਬੀਆਂ ਆਸਾਂ ਲਈ ਬੈਠਾ ਹੈ। ਗੁਰੂ ਨੇ ਵਾਰ ਵਾਰ ਕਿਉਂ ਸਮਝਾਇਆ? ਕਹਿਣ ਲੱਗੇ ਤਿੰਨ ਸਿਰ ਦਿਹਾੜੀ ਕਾਮੇਵਾਨ, ਤਿੰਨ ਸਿਰ ਵੀ ਚੰਗੀ ਖੁਰਾਕ ਦਾ, ਸਾਰੇ ਦਿਨ ਦੀ ਖੁਰਾਕ ਦਾ ਜ਼ਿਕਰ ਕਰਨਾ ਚਾਹੁੰਦੇ। ਤਿੰਨ ਸਿਰ ਦਿਹਾੜੀ ਕਾ ਮਹਿਮਾਨ, ਅਮਰ ਵਸਤ ਤੁਝ ਪਏ ਅਮਾਨ, ਬਾਕੀ ਤਾਂ ਵਸਤੂ ਤੇਰੇ ਕੋਲ ਇਮਾਨਤ ਨੇ, ਅਮਾਨਤ ਜਦੋਂ ਮਰਜ਼ੀ ਵਾਪਸ ਲਈ ਜਾ ਸਕਦੀ ਹੈ। ਅਮਰ ਵਸਤ ਤੁਝ ਪਏ ਅਮਾਨ। ਇਸੇ ਤਰ੍ਹਾਂ ਕਹਿਣ ਲੱਗੇ ਇੱਕ ਖਿਆਲ ਕਰੀ, ਬੜੀਆਂ ਵੱਡੀਆਂ ਵੱਡੀਆਂ ਥਾਵਾਂ ਤੇ ਮੱਲਾ ਮਾਰਨ ਵਾਲਿਆ, ਸਤਿਗੁਰੂ ਕਹਿੰਦੇ ਨੇ ਸਾਢੇ ਤਿੰਨ ਹੱਥ ਤੇਰੀ ਸੀਮਾ, ਤੇਰੀ ਸੀਮਾ ਆਪਾਂ ਕਹਿੰਦੇ ਨੇ ਸੀਮਾ ਹੱਦ। ਕਹਿਣ ਲੱਗੇ ਆਖਰ ਹੱਦ ਤਾਂ ਤੇਰੀ ਸਾਢੇ ਤਿੰਨ ਹੱਥ ਹੈ, ਕਵਰ ਜਿਹੜੀ ਹੈ ਸਾਢੇ ਤਿੰਨ ਹੱਥ ਦੀ, ਉਹਦੇ ਵਿੱਚ ਤੂੰ ਆ ਜਾਣਾ ਹੈ, ਉਹੀ ਤੇਰੀ ਹੈ, ਬਾਕੀ ਤਾਂ ਤੇਰੀ ਨਹੀਂ। ਸਾਢੇ ਤਿੰਨ ਹੱਥ ਤੇਰੀ ਸੀਮਾ, ਪਰ ਮਾਨਸ ਮਾਨਸ ਨਾ ਰਹਿ ਕੇ ਕਾਲਣਾ, ਕੇਵਲ ਸੰਸਾਰਿਕ ਕਾਲ ਰਿਹਾ। ਰੱਬ ਮਾਲਕ ਕਹਿੰਦਾ ਮੈਨੂੰ ਮਾਨਸ ਆਖ ਕੇ ਕਿਵੇਂ ਆਵਾਜ਼ ਮਾਰਾਂ? ਇਹਨਾਂ ਸ਼ਬਦਾਂ ਨਾਲ ਖਿਮਾ ਦਾ ਜਾ ਚੁੱਕਾ। ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।